ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ ਭਾਜੀ, ਕਹਿੰਦੇ ਹੁੰਦੇ ਆ ਨਾ ਕਿ ਕਹਾਵਤ ਬਣੀ ਆ, ਉੱਗਣ ਵਾਲੇ ਉੱਗ ਜਾਂਦੇ ਪਾੜ ਕੇ ਸੀਨਾ ਪੱਥਰਾਂ ਦਾ ਜੀ। ਇਹ ਕਹਾਵਤ ਐਵੇਂ ਦੀ ਸੱਚ ਹੀ ਹੈ ਜੀ। ਅੱਜ ਆਏ ਸੀ ਇੱਥੇ ਲੁਧਿਆਣੇ ਸ਼ਹਿਰ ਦੇ ਵਿੱਚ, ਅਤੇ ਦੇਖੋ ਜਿਹੜੀਆਂ ਸੱਚੀਆਂ ਚੀਜ਼ਾਂ ਕਹਾਵਤਾਂ ਇੱਕ ਨਾ ਇੱਕ ਦਿਨ ਬੰਦੇ ਨੂੰ ਦੇਖਣ ਨੂੰ ਮਿਲ ਹੀ ਜਾਂਦੀਆਂ। ਠੀਕ ਹੈ ਜੀ, ਮੈਂ ਕਿਹਾ ਚਲੋ ਆਪ ਵਧੀਆ ਲੱਗਿਆ ਸੀ, ਅਤੇ ਮੈਂ ਕਿਹਾ ਚਲੋ ਸ਼ੇਅਰ ਕਰਦੇ ਹਾਂ। ਨਾਲੇ ਕਹਾਵਤ ਆ ਜਿਹੜੀ ਉਹਦਾ ਵੀ ਬੰਦੇ ਨੂੰ ਨਾ ਪਤਾ ਲੱਗਦਾ। ਦੇਖੋ ਜੀ, ਹੈ ਵੀ ਹਰਿਆ ਭਰਿਆ ਹੈ। ਹਾਂਜੀ ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।